खुदा बिस्मिल्लाहिर्रहमानिर्रहीम अल्लाहुम्मा कुन लवलीकल हुज्जत इब्निल हसन अलैहि सलाम सलवातुका अलैहि व आला वबाई फी हाजे सात व फी कुल सौ वलियम व हाफिदम व कायदम व नासिरम व दलीलम व आइनम हत्तात उसके नहू अर्ज़ा का तवन व तुमत्ते अहूफ़ीहा तवीला या रब मोहम्मद इन वाले मोहम्मद व अजल फ़रज रब सल्ला मोहम्मद वाले मोहम्मद इलाही मजलस अज़ा अजीम बारगाह कबूल फरमा आमीन सारे आख्याए कबूलीत दी जाए मौला दा ज़िक्र मेरा अल्लाह इस इलाके दे बस्ती दे जितने मरहूमीन मोमिनीन मोमिनात हाजरीन मजलिस दे मरहूमीन और खसूसन बानियाने मजलिस दे घर दे मरहूमीन इल जिक्र दा सदका दर्जात मजीद बुलंद फरमा जेडे बुजुर्ग अज़ादार मोमिनीन मोमिनात इस गर्मी दे मौसम सफ़े अज़ात तशरीफ़ फरमाने और जितने बीमारां दी शिफाए आबी वास्ते मैं दुआ की जाती है मेरा अल्लाह हुसैन दे जिक्र दा सदका बीमारां नूं शिफाए कुल्ली अता फरमा जेड़े बे औलाद ने और खसूसन जड़ियाँ झोलियाँ सिकदियाँ पईयां उन्हां नूं हयातियां ले मातमी पुत्र अता फरमा इस नाजक दौर च हर उसिया सुन्नी भाई वास्ते दुआ है जिंदे दिल च मुहब्बत हुसैन है मेरा अल्लाह जितने बेरिज़्क और कर्ज़दार ने उन्हां नूं वाली मशहद दे खजाने चो रिज़्क कसीर अता फरमा एक कमीन सारे क्या है एक बहुत बड़ी दुआ तुहाडे वास्ते करन लगा मेरे अल्लाह जितने अहबाब आई दी मजलिस शरीक होए और जिन्हां दुआ दे हथ छाए उन्ह सारे वास्ते दुआ है कि बड़ी जल्दी उन्होंने जवारी करबला नसीब फरमा जवारी शाम जवारी मशहद कुम नसीब फरमा करोड़ हा दुआ करा तो नतीजे वाली दुआ है कि मुश्किल दौर है जिक्र द सदका साढ़े परदे हकीकी वारिस वली उलसर हुज्जत दौरान इमामे जमन द जल जहूर फरमा दुआवां की कबूलीत वास्ते एक सलवात बावाज़े बुलंद तिलावत फरमा गर्मी चौखी है मगर सलवात व इबादत है जिससे ला शरीक भी शरीक होता है अगर हो सके तो बोलन सलवात तिलावत फरमा दे वक्त अगे काफ़ी हो गया है अगर इजाजत होवे तो कोई तूल तमहीद नहीं मैं अपनी नौकरी का आगाज करा सही से आऊज़ु बिल्लाहि मिनश शैतानिर रजीम बिस्मिल्लाहिर्रहमानिर्रहीम कुरान दी इब्तदा ते बुलंद सलवात पिछले शामिल हुए से सारे रल के पढ़ो अस्सलाम सलाम अशरफिल मुरसलीन बुलंद सलवात नारे तकबीर नहीं खालिक अकबर दा नाम बुलंद है सारे बाबा दे बुलंद चाहो नारे तकबीर नारे रिसालत नारे रिसालत जिन्हां दा इमाम अली उन्हां दा हाथ बुलंद होवे अलम नु सलाम होवे जुरत नाल बोलो हैदरी इजाजत है कोई फजाइल की नौकरी का आगाज किया जिस बंदे का अकीदा है कि मैं मेरी रुबाई भी नसर भी तौजी भी वो बाद डायरेक्ट कसीदा रुबाई वास्ते भी यही नसर है कसीदे वास्ते भी यही नसर फजाइल का आगाज अलमाले मौला की इज्जत तो करन लगा सरकारे अब्बास की फजीलत तो करन लगा और गल उस बंदे नाले जिस बंदे दा अकीदा है कि मैं अलम थले झोली चाहवां ते अल्लाह मेरी दुआ अलम दे वसीले कबूल कर दे जिस बंदे दे घर ते अलम है जेड़ा बंदा रोज़ अलम नू सलाम कर दे
ਜਿਸ ਬੰਦੇ ਨੂੰ ਜਿਹੜੀ ਮੁਸ਼ਕਿਲ ਆਵੇ ਉਹ ਅਲਮ ਥੱਲੇ ਜਾਵੇ, ਝੋਲੀ 'ਚ ਆਵੇ, ਅੱਲਾ ਕੋਲੋਂ ਮੰਗੇ ਅਤੇ ਅਲਮ ਦੇ ਸਦਕੇ ਅੱਲਾ ਉਹਦੀ ਮੁਸ਼ਕਿਲ ਆਸਾਨ ਕਰੇ। ਉਸ ਬੰਦੇ ਦਾ ਸਿਰ ਹਿਲਿਆ ਤਾਂ ਮੈਨੂੰ ਦੁੱਖ ਲੱਗ ਸੀ, ਮੈਂ ਮਿੰਬਰ ਹੁਸੈਨ 'ਤੇ ਖੜ ਕੇ ਪਹਿਲੀ ਸਤਰ ਆਖ ਰਿਹਾ ਕਿ ਮੈਨੂੰ ਮੁਸ਼ਕਿਲਾਂ ਤੋਂ ਨਹੀਂ ਡਰ ਲੱਗਦਾ। ਅਲਮਾਲੇ ਦਾ ਮਾਤਮੀ ਬੈਠਾ, ਯਕੀਨਨ ਬਾਦਸ਼ਾਹ ਹਜ਼ਰਤ ਅਬਾਸ ਮਾਤਮੀ, ਔਰ ਮਾਤਮੀ ਨਾ ਬੋਲ ਸੀ ਤਾਂ ਕੌਣ ਬੋਲ ਸੀ। ਮੈਂ ਸਤਰ ਪੜ੍ਹੀ ਹੈ ਕਿ ਮੈਨੂੰ ਮੁਸ਼ਕਿਲਾਂ ਤੋਂ ਨਹੀਂ, ਇਦਲੀ ਗੁੱਠ ਥੋੜ੍ਹੀ ਢਿੱਲੀ ਹੈ ਜੀ, ਥੋੜ੍ਹੇ ਬੇਦਾਰ ਹੋਇਆ, ਮੈਨੂੰ ਮੁਸ਼ਕਿਲਾਂ ਤੋਂ ਨਹੀਂ ਡਰ ਲੱਗਦਾ। ਕੋਈ ਤਾਂ ਪੁੱਛੇ ਸਈਦ ਆਦਾ ਬਾਰ ਬਾਰ ਆਖ ਰਿਹਾ ਕੋਈ ਵਜ੍ਹਾ ਹੈ, ਅਲਮਾਲੇ ਦੇ ਮਾਤਮੀ ਦਾ ਚਿਹਰਾ ਵੀ ਖਿੱਲੇ ਤਾਂ ਮੇਰੇ ਆਉਣ ਦਾ ਮਕਸਦ ਹਾਲੇ ਮੈਂ ਦੱਸ ਰਿਹਾ ਕਿ ਮੈਨੂੰ ਮੁਸ਼ਕਿਲਾਂ ਤੋਂ ਨਹੀਂ ਡਰ ਲੱਗਦਾ, ਮੈਨੂੰ ਆਸਰਾ ਕਦਰ ਸ਼ਨਾਸ ਦਾ ਹੈ। ਮਿਹਰਬਾਨੀ ਜਨਾਬ, ਇਹ ਹੱਥ ਸਲਾਮਤ ਰਹਿਣ, ਇਹ ਹੱਥ ਸਲਾਮਤ ਰਹਿਣ। ਜਿਸ ਬੰਦੇ ਦੀ ਮਾਂ ਜਾਂ ਭੈਣ ਤੁਸੀਂ ਘਰੋਂ ਨਿਕਲੋ ਤੇ ਤੁਹਾਨੂੰ ਆਖੇ ਨਾ ਬਈ ਜਾ ਅਲਮਾਲੇ ਦੇ ਹਵਾਲੇ, ਜਾ ਤੈਨ ਗਾਜ਼ੀ ਅੱਬਾਸ ਦੇ ਹਵਾਲੇ ਕੀਤਾ, ਔਰ ਫਿਰ ਹਜ਼ਰਤ ਅੱਬਾਸ ਤੈਨ ਖੈਰੀਅਤ ਨਾਲ ਘਰ ਪਹੁੰਚਾਵੇਣ। ਹੁਣ ਸਿਰ ਹਿਲਿਆ ਤੇ ਦੁੱਖ ਲੱਗ ਸੀ, ਗਰਮੀ ਇੱਕ ਸੈਕਿੰਡ ਦਹਿਨ 'ਚ ਕੱਢੋ, ਅਲਮਾਲੇ ਦਾ ਫਜ਼ਾਇਲ ਸੁਣੋ ਤੇ ਮੈਂ ਕਸੀਦਾ ਪੜ੍ਹਨ ਲੱਗਾ। ਕੋਈ ਬੰਦਾ ਤੇ ਉੱਠ ਕੇ ਸਵਾਲ ਕਰ ਦਿੰਦਾ ਹੈ, ਸਈਦ ਆਦਾ ਮਿੰਬਰ ਹੁਸੈਨ ਤੇ ਖੜ ਕੇ ਬਾਰ ਬਾਰ ਆਖ ਰਿਹਾ ਮੈਨੂੰ ਮੁਸ਼ਕਿਲਾਂ ਤੋਂ ਨਹੀਂ ਡਰ ਲੱਗਦਾ, ਮੈਨੂੰ ਆਸਰਾ ਕਦਰ ਸ਼ਨਾਸ ਦਾ ਹੈ। ਦਲੀਲ ਤਾਂ ਦੇ, ਦਲੀਲ ਦੇਵਾਂ ਤੇਰਾ ਚਿਹਰਾ ਵੀ ਖਿੱਲੇ, ਮੈਂ ਰਾਜ਼ੀ ਹਾਂ। ਆ ਮੈਂ ਦੱਸਦਾ ਮੈਨੂੰ ਮੁਸ਼ਕਿਲਾਂ ਤੋਂ ਨਹੀਂ ਡਰ ਲੱਗਦਾ, ਉਹ ਮੈਨੂੰ ਆਸਰਾ ਕਦਰ ਸ਼ਨਾਸ ਦਾ ਹੈ। ਮੈਨੂੰ ਅਲਮ ਦੇ ਥੱਲੇ ਇੰਝ ਲੱਗਦਾ ਹੈ ਮੇਰੇ ਸਿਰ ਤੇ ਹੱਥ ਅੱਬਾਸ। ਬੋਲੋ ਹੈਦਰੀ ਲਾ ਅਲੀ ਅਲੈਹਿ ਸਲਾਤੁ ਵਸਲਾਮ। ਮੈਨੂੰ ਅਲਮ ਦੇ ਥੱਲੇ ਇੰਝ ਲੱਗਦਾ ਹੈ ਮੇਰੇ ਸਿਰ ਤੇ ਹੱਥ ਅੱਬਾਸ ਦਾ। ਇਸ ਮੌਲਾ ਦੀ ਅਜ਼ਮਤ ਆਖੋ ਤੇ ਕਸੀਦਾ ਪੜ੍ਹੀਏ ਜਨਾਬ। ਨਾ ਸਰ, ਅੱਗੇ ਮੈਂ ਤੁਹਾਨੂੰ ਕਾਰੀ ਦਿੱਤੀ ਹੈ, ਤੌਜ਼ੀਹ ਵੀ ਕਰ ਬੈਠਾ ਕਿ ਜਿਸ ਬੰਦੇ ਦਾ ਅਕੀਦਾ ਹੈ ਕਿ ਜਿਹੜੀ ਵੀ ਮੁਸ਼ਕਿਲ ਆਵੇ ਮੈਂ ਅਲਮ ਥੱਲੇ ਜਾਣਾ, ਮੈਂ ਬਾਦਸ਼ਾਹ ਹਜ਼ਰਤ ਅੱਬਾਸ ਦੇ ਅਲਮ ਥੱਲੇ ਖੜ ਕੇ ਆਦਾ, ਮੇਰੇ ਅੱਲਾ ਤੈਨੂੰ ਸਲਮ ਦਾ ਵਾਸਤਾ ਮੇਰੀ ਮੁਸ਼ਕਿਲ ਆਸਾਨ ਕਰ ਦੇ, ਅਤੇ ਅੱਲਾ ਉਹਦੀ ਮੁਸ਼ਕਿਲ ਅਲਮ ਦੇ ਸਦਕੇ ਆਸਾਨ ਕਰ ਦੋ ਹੋਵੇ ਤਾਂ ਉਹਦਾ ਦਿਲ ਏ। ਮੈਂ ਕਸੀਦਾ ਵੀ ਸੁਣਾਈਏ ਤਾਂ ਫਿਰ ਉਹ ਇਹ ਇੱਕ ਮਿਹਰਬਾਨੀ ਕਰੇ ਬਈ ਫਜ਼ਾਇਲ ਹਜ਼ਰਤ ਅੱਬਾਸ ਸੁਣ ਕੇ ਉਹ ਇੰਝ ਇੰਝ ਨਾ ਕਰੇ, ਇੰਝ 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 ਸਿਰ ਨਹੀਂ ਹਿਲਾਉਣਾ। ਗਰਮੀ ਵਾਕਈ ਚੋਖੀ ਹੈ, ਮਗਰ ਬੋਲ ਸੋ ਤੇ ਹੱਥ ਚੈਸੋ ਤੇ ਮੇਰੇ ਹੱਕ 'ਚ ਦੁਆ ਸੀ। ਇਜਾਜ਼ਤ ਹੈ, ਪੜ੍ਹੀਏ ਕਸੀਦਾ ਜਨਾਬ। ਹਰ ਹਲਾਲੀ ਮਾਤਮੀ ਦਾ ਪੀਰ ਗਾਜ਼ੀ ਹੈ, ਹਲਾਲੀ ਮਾਤ ਪੀਰ ਗਾਜ਼ੀ ਹੈ, ਹੂ ਬਹੂ ਕਰਾਰ ਦੀ ਤਸਵੀਰ ਗਾਜ਼ੀ। ਬੜੀ ਮਿਹਰਬਾਨੀ ਜਨਾਬ, ਬਹੁਤ ਸ਼ੁਕਰੀਆ, ਮੇਰੀ ਸੋਚ ਤੋਂ ਸੋਹਣੀ ਹੌਸਲਾ ਅਫਜ਼ਾਈ ਹੋ ਗਈ। ਹਰ ਹਲਾਲੀ ਮਾਤਮੀ ਦਾ ਤਸਵੀਰ ਗਾਲੀ ਹੈ, ਨੂਰ ਦੇ ਕੁਰਾਨ ਨੂੰ ਸ਼ਬੀਰ ਆਦੇ ਹੈ, ਨੂਰ ਦੇ ਕੁਰਾਨ ਨੂੰ ਸ਼ਬੀਰ ਆਦੇ, ਨੂਰ ਦੇ ਕੁਰਾਨ ਨੂੰ ਸ਼ਬੀਰ ਆਦੇ, ਹੁਸੈਨ ਦੇ ਕੁਰਾਨ ਦੀ ਤਫਸੀਰ ਗਾਲੀ। ਬੜੀ ਮਿਹਰਬਾਨੀ, ਹੁਸਨ ਦੇ ਕੁਰਾਨ ਦੀ ਤਫਸੀਰ ਗਾਲੀ ਹੈ, ਹੈਰਾਨ ਹੋ ਗਈ। ਉਹਨਾਂ ਆਖਿਆ ਮਾਤਮੀ ਦੀ ਸਮਝ ਨਹੀਂ ਆਉਂਦੀ, ਇਹਦੇ ਮੁਸ਼ਕਿਲ ਆਵੇ ਤੇ ਅਲਮ ਥੱਲੇ ਜਾਵੇ, ਝੋਲੀ 'ਚ ਆਵੇ ਤੇ ਇਹਦੀ ਮੁਸ਼ਕਿਲ ਅੱਲਾ ਆਸਾਨ ਕਰ ਦਿੰਦਾ ਹੈ। ਪਤਾ ਨਹੀਂ ਇਸ ਪਿੱਛੇ ਰਾਜ਼ ਕਿਆ ਹੈ, ਇਸ ਅਲਮਾਲੇ ਦੀ ਫਜ਼ੀਲਤ ਕਿਤਨੀ ਹੈ। ਮੈਂ ਮਿੰਬਰ ਤੇ ਖੜ ਕੇ ਦਲੀਲ ਦੇ ਕੇ ਗੱਲ ਕਿਹੜੀ ਆਖ ਰਿਹਾ, ਈ ਸਖੀ ਦੇ ਬਾਗ ਤੇ ਇੰਜ ਜੀਤਾ ਈ ਨਚੋਲੇ ਖੋਦੇ ਸਹੀ ਅਦਾਸੀ ਤੇ। ਕਿਆ ਬਾਤ ਹੈ ਜਨਾਬ, ਕਿਆ ਬਾਤ ਹੈ ਜਨਾਬ, ਹੂ ਬਹੂ ਕਰਾਰ ਦੀ ਤਸਵੀਰ, ਇਹਨੂੰ ਠੀਕ ਰੱਖੋ ਜੀ, ਹੂ ਬਹੂ ਕਰਾਰ ਦੀ ਤਸਵੀਰ, ਬੋਲੋ ਨਾ ਯਾਰ, ਹੂ ਬਹੂ ਕਰਾਰ ਦੀ ਤਸਵੀਰ, ਹੁਸਨ ਦੇ ਕੁਰਾਨ ਦੀ ਤਫਸੀਰ। ਜਿਸ ਬੰਦੇ ਨੂੰ ਮਸਲਾ ਹੈ ਬਈ ਇਹ ਅਲਮ ਥੱਲੇ ਜਾਣ ਦਿਨ ਤੇ ਇਹਨਾਂ ਦੀ ਦੁਆ ਕਿਵੇਂ ਕਬੂਲ ਹੁੰਦੀ ਹੈ, ਉਸ ਬੰਦੇ ਨੂੰ ਮੈਂ ਦਲੀਲ ਦੇ ਕੇ ਗੱਲ ਕਿਹੜੀ ਆਖ ਰਿਹਾ, ਈ ਸਖੀ ਦੇ ਸੱਚ ਤਾਏ ਵਾਰਸੇ ਤਤ
ظہیر غازی ہے میرے ویکھ غازی ہے سیدہ دے خواب دی تعبیر غازی بسم اللہ سیدہ دے خواب دی تعبیر غازی ہے اگر میرے نال ملو ایک گل غازی دے دشمن نال کریے اس آخیا میں سجے ویکھاں تے علم کھبے ویکھاں تے علم پچھے ویکھاں تے علم سامنے ویکھاں تے علم اس آخیا میں تے علم تو ڈردیاں ملک چھڈیا مگر جس ملک چ گیا اوتھے وی اوتھے بھی میں سرکار عباس دی محبت دا اے سی چلان لگا جناب یقیناً تو ٹھنڈک محسوس ہو سی پھر تاری زبان تے علی دا نا ہو سی اس آخیا میں جیتے جاواں علمے میں کسے ڈیرے تے گیا علمے کسے شہر چ گیا علمے کسے گھر تے ویکھیا علمے میں ملک چھڈیا میں جس ملک چ گیا اوتھے بھی علمے دکھ لگنا مراد والے والے اس بندے تے جڑا علم والے دا نوکر ہے میں ستر پڑھاں تے سر ہلاوے گرمی ذہن چ نہ رکھی حضرت عباس دی فضیلت ذہن چ رکھ ممبر تے کھڑ کے میں تن سارے ان گواہ بنا کے حضرت عباس تے دشمن نو چیلنج کر کے پیا داں سر بلند ویکھو سارے ہے غازی دا اج بھی منکر نو ڈر ہے غازی دا اچھا بولو حیدر علم نو سلام کرے آئے بسم اللہ بھائی اچھا جوڑ گئے ہو تو میں ستر مزید پڑھنے لگا ہوں بہو قرار دی تصویر غازی ہے سیدہ دے خواب دی ایک لفظ شمشیر کی لفظ اچھا بولو نا کی لفظ شمشیر دا مطلب ہوندا ہے تلوار ایک باری بولو کی مطلب ہے ہن میں غازی دے دشمن نو چیلنج کر کے پیا دا سر بلند ویکھو لہ جائے شبیر دی تاثیر غازی ہے شمشیر غازی اچھا ویکو ایک بندے ایڈی جرت نال ایڈی گرمی چ آخیا نعرہ حیدری تے یا الہی پھر سارے تسی کٹھیا نہیں آخیا ایکو نعرہ مارو تے یا الہی سارے آخو جرت نال بولو حیدری لو ایک حکم دی تعمیل کر دے یہ ایک قصیدہ میں مرضی دا پڑھ لیا ایک بھراوا دے حکم دی تعمیل وچ ایک شعر جڑا ملک چ نہیں دنیا ہی تواڈے پتر بھرا نوکر دی پہچان بنے آنکھو تے پڑھیے جناب نا لڑنا اے نا حبدارا ڈرنا اے نہ لڑنا ہے تے نہ پھر سن لو نہ لڑنا ہے نہ حبدارا ڈرنا ہے اتنے مجمع چ کوئی بندہ ہے جڑا میرے تو پوچھے بھائی ڈرنا بھی نہیں تے لڑنا بھی نہیں تے پھر دس کرنا کی ہے تے جے چہرے تے کھل بھی آوے تے او بھی میرے حصے دی دعا ہے میں دس رہا نہ لڑنا ہے نہ حبدارا ڈرنا ہے جے تائیں زندگی ہے حیدر حیدر کر مہربانی بھائی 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 نہ لڑنا ہے نہ حبدارا ڈرنا ہے جے تائیں زندگی ہے زندگی
यार मैं समझ नहीं आ रही भाई, मिंबर एक के, जाकर एक के, मजमा एक के, तो फिर नारा एक क्यों ना मार रहा। अल्लाह अकबर, सारे बोलो मेहरबानी, बिस्मिल्लाह भाई, सारे या इली अक्सो भाई बोलो हैदरी हूं राजियां सूली उते भी रोक लवे जग सारा ना करा रुक सामुक सके दिन से कर अली नाम के बस फजाइल मेरे हिस्से दा काफी। आओ उस घर नू रोइए जिन्हों का घर अपना ही तरह हण कहे नंडे तबाबा लेट होंदा पिया फिर किसी हुक्म मजलस च हुक्म दी तामील कर दे। मैं जुमला आख्या तुसी हाय नहीं कर सके, हाय साई साई साई। मैं आख्या उन्हां नू रोइए जिन्हों के घर अपने हैं तेरा हण किसी नहीं दिता। 18 जेठ करीबे अजे भी हाय न कर सो तो कदन कर सो। एक जुमला मैं बदल रहा वो थे यकीनन तुहाडी हाय बुलंद हो सी तो मैं 8-10 मिनट दे दो वहन कर लगा। मैं क्या उन्हां नू रोइए जिन्हां दा घर अपना ही तेरा हण किसे नहीं दिता। शिया बंदे दी तां हाय निकलनी चाहीदी है। आओ उन्हां नू रोइए जिन्हां दीआं लाशें अपणीआं हन ते रोवण ही उच्चा बोलो ना किसे नहीं दिता। एक वहन करा आख जाने अली दी रुलीए थी जाने दिल मेरा कुछ होर आ लेकिन मैंने फिर आवां हुक्म कीता जो बतूल दे पुत्तर दा लाणा सुणा अख जाने तेली दी रुली हुई धी जाने चुप करके जान पे आए तसिया भेणी दा भेरा रुल गया ने धिया मेरे अल्लाह जितने आजादार हैं नवसे दुआ प्या करदा शाला इतने तक मौत ना आवे जितने ताइयो जान आवे कहन जिथे बहन 70 कदम ते आदि आई ना मारो मेरा बागी नहीं नमाजी करिया मीन मेरे अल्लाह इन्हां नू करबला बुलावे दुआ प्या करदा या धी नाल होवे या भेणा नाल अगर धी नाल होवे अखा नाल हो जावे खैं जिथे धी प्यू दे कातल दिया मिन्नतां करके आदिया ना मार मेरा कल्ला रह गया। सुन सो अगला भैन हाँ अली दिया 9 लख दी भीड़ दे विच कली रह गई है आलिया इस दुआ दे बाद एक बंद पढ़दा ना आदा पिया हाथ पाके शिमर दे खंजर दे विच कीती मिन्नत हुसैन दी प्यासा को नहीं दस मैनू मेरे प्यो दी क्या गल है क्यों प्यासा को नहीं बड़े हौसले नाल इक वेंड सुनिया दस मैनू मेरे प्यो दी क्या गल है अगला वेंड सुनिया है बीबिया दी है जैना कलमा पढ़दा है ओई उंदी दी दा पुत्र आई कार खौफ तू शिमर शकी है
ਪਿਓ ਦੇ ਗੱਲ ਤੇ ਗੱਲ ਰੱਖ ਕੇ ਆਦੀਏ ਨਾ ਮਾਰ ਆਪੇ ਮਰ ਵੇ ਸੀ ਮੇਡੇ ਬਾਬੇ ਨੂੰ ਖਾ ਮੌਤ ਅਕਬਰ ਦੀ ਬੀਬੀ ਆਦੀਏ ਜਿਹੜੇ ਵੇਲੇ ਦਾ ਅਕਬਰ ਲੱਥਾ ਹੈ ਮੇਰੇ ਪਿਓ ਦੀ ਦਾੜੀ ਸਫੈਦ ਇਹ ਚੁੰਕੇ ਬਜ਼ੁਰਗ ਰੋਂਦੇ ਬੈਠੇ ਇਹ ਬਜ਼ੁਰਗ ਹਾਏ ਪੇ ਕਰਦੇ ਨੇ ਮੈਨੂੰ ਬਜ਼ੁਰਗਾਂ ਦਾ ਇੱਕ ਵੈਣ ਯਾਦ ਆਇਆ ਉਹ ਵਹਿਣ ਕਰਨ ਤੋਂ ਪਹਿਲੇ ਮੈਂ ਝੋਲੀ ਚਾਈ ਖੜਾ ਮੇਰੇ ਅੱਲਾ ਸ਼ਾਲਾ ਕਿਸੇ ਤੇ ਔਖਾ ਵੇਲਾ ਨਾ ਆਵੇ ਮੇਰੇ ਅੱਲਾ ਅਗਰ ਕਹਿ ਤੇ ਔਖਾ ਵੇਲਾ ਆਵੇ ਮੈਂ ਦੁਆ ਪਿਆ ਕਰਦਾ ਸ਼ਾਲਾ ਕਿਸੇ ਦੀ ਕੋਈ ਕੰਡ ਕੱਜਣ ਵਾਲਾ ਹੋਵੇ ਇੱਥਾਂ ਹੀ ਬਜ਼ੁਰਗ ਦਾ ਕਰੇ ਇੱਕ ਵਹਿਣ ਕਰਦੇ ਹੁੰਦੇ ਨੇ ਵਾਦੇ ਆਏ ਨੇ ਇਹ ਦਸਤੂਰ ਜੋ ਮੁਸ਼ਕਿਲ ਵਿੱਚ ਤੇ ਆਉਂਦੇ ਖੂਨ ਦੇ ਰਿਸ਼ਤੇ ਯਾਦ ਉਹ ਜਾਂਦੇ ਜੀਂਦੇ ਹੋ ਦਿਲ ਵਿੱਚ ਮੁਸ਼ਕਿਲ ਦੇ ਹੁੰਦੀ ਆ ਕਰਦੇ ਨੇ ਮੈਂ ਸੁਣ ਸੋ ਆਦਾ ਪਿਆ ਪਾਇਆ ਹੱਥ ਸ਼ਬੀਰ ਦੀਆਂ ਆਇਓ ਜ਼ੁਲਫਾਂ ਵਿੱਚ ਜੱਡਾ ਸਿਮਰਨ ਲਾਲ ਜਫਾ ਦੇ ਮਜ਼ਲੂਮੇ ਕਰਬਲਾ ਦਾ ਵਹਿਣ ਆਇਆ ਸੈਯਦਾ ਦੇ ਤੇਡੀ ਜੁਰਤ ਨਹੀਂ ਅੱਜ ਕੰਡ ਮੈਡੀ ਤੇ ਹੋਂਦੇ ਹੱਥ ਅੱਬਾਸ ਸੈਯਦਾ ਦੇ ਗਾਜ਼ੀ ਹੋਵੇ ਮੈਂ ਇਕੱਲਾ ਰਹਿ ਗਿਆ ਠਹਿਰ ਬਈ ਦੋ ਜਾਂ ਤਰੇ ਮਿੰਟ ਮਿਲਦੇ ਹੋ ਦਸ ਮੁਹਰਮ ਲੱਥਾ ਬੈਠੇ ਜ਼ਹਰਾ ਦਲਾਲ ਅਜ਼ਾਦਾਰੋਂ ਬਜ਼ੁਰਗਾਂ ਦੇ ਕਿਸੇ ਤੀਰ ਮਾਰੇ ਹੈ ਕਿਸੇ ਪੱਥਰ ਮਾਰੇ ਹੈ ਸੈਫ ਬਈ ਔਰ ਗੁਰਬਤ ਇਮਾਮ ਹੈ ਕਿ ਜਿਹਦੇ ਕੋਲ ਹਥਿਆਰ ਕੋਈ ਨਾ ਹੈ ਉਸ ਗਰਮ ਰੇਤ ਚ ਆ ਕੇ ਸ਼ਬੀਰ ਦੀਆਂ ਜ਼ਖਮਾਂ ਤੇ ਸੱਟੀ ਸੱਜੇ ਦੀ ਹਵਾ ਖੱਬੇ ਪਈ ਗੁਜ਼ਰਦੀ ਇਤਨੇ ਜ਼ਖਮ ਹੈ ਸ਼ਬੀਰ ਦੇ ਬਦਨੇ 'ਚ ਮਗਰ ਆਸਮਾਨ ਦੇ ਪਾਸੇ ਵੇਖਿਆ ਤਾਂ ਮੇਰੇ ਅੱਲਾ ਹੁਣ ਤਰਾਜ਼ੀ ਹੈ ਆਵਾਜ਼ ਹੈ ਹੁਸੈਨ ਬਸ ਕਰ ਜਿਹੜੇ ਭੈਣਾਂ ਦੇ ਫਿਰਾਓ ਹਾਈ ਕਰਿਆ ਨਬੀ ਮੰਨ ਗਏ ਵਲੀ ਮੰਨ ਗਏ ਅਕਬਰ ਦਾ ਬਾਬਾ ਤੜਪ ਕਿਆ ਦੇ ਨਹੀਂ ਮੇਰੇ ਅੱਲਾ ਕੋਈ ਹੋਰ ਇਮਤਿਹਾਨ ਨਹੀਂ ਤੁਹਾਡਾ ਸਾਰੋ ਜ਼ੈਨਬ ਜਿਹੀਆਂ ਭੈਣਾਂ ਲੈ ਕੇ ਜੰਗਲਾਂ 'ਚ ਰੁੱਲਣ ਨਹੀਂ ਆਉਂਦਾ ਆਵਾਜ਼ ਹੈ ਹੁਸੈਨ ਬਸ ਕਰ ਇੱਥੇ ਸਾਹਿਬ ਮਖਤਲਿਕ ਜੁਮਲਾ ਲਿਖਿਆ ਉਹਨਾਂ ਆਖਿਆ ਜਿਸਲੇ ਅੱਲਾ ਆਖਿਆ ਨਾ ਬਸ ਕਰ ਇਬਲੀਸ ਆਖਿਆ ਮੈਂ ਨਹੀਂ ਮੰਨਦਾ ਤੇਰਾ ਹੁਸੈਨ ਸਾਬਰ ਹੈ ਇੱਕ ਬੰਦ ਪੜਨਾ ਚਾਹੁੰਦਾ ਅੱਲਾ ਦਾ ਤੂੰ ਮੇਰੇ ਹੁਸੈਨ ਨੂੰ ਪਹਿਚਾਣੇ ਹੀ ਨਹੀਂ ਇਹ ਆਦ ਅਗਰ ਤੇਰਾ ਹੁਸੈਨ ਸਾਬਰ ਹੈ ਤਾਂ ਫਿਰ ਸਾਰੇ ਦਿਨ ਦਾ ਭਿਰਾਵਾਂ ਅਤੇ ਪੁੱਤਰਾਂ ਦੀਆਂ ਲਾਸ਼ਾਂ ਚਾਹ ਚਾਹ ਕੇ ਥੱਕ ਪਏ ਇੱਕ ਵਾਰੀ ਇਹ ਸੂਰਜ ਦੀ ਸਾਰੀ ਗਰਮੀ ਸ਼ਬੀਰ ਦੇ ਬਦਨ 'ਤੇ ਪਾ ਅਗਰ ਇਹ ਸਾਰੀ ਗਰਮੀ ਬਰਦਾਸ਼ਤ ਕਰਕੇ ਤੇਰਾ ਸ਼ੁਕਰੀਆ ਅਦਾ ਕਰੇ ਨਾ ਫਿਰ ਮੈਂ ਮੰਨਾਂ ਜੋ ਤੇਰਾ ਸ਼ਬੀਰ ਸਾਬਰ ਹੈ ਅੱਲਾ ਆਖਿਆ ਤੂੰ ਮੇਰੇ ਹੁਸੈਨ ਨੂੰ ਪਹਿਚਾਣੇ ਨਹੀਂ ਜਿਹੜੇ ਜਾਣਦੇ ਹੋ 70 ਦਰਜੇ ਹੁੰਦੇ ਨੇ ਸੂਰਜ ਦੀ ਗਰਮੀ ਦੇ ਕਿਤਨੇ ਉੱਚਾ ਬੋਲੋ ਕਿਤਨੇ ਦਰਜੇ ਇੱਕ ਦਰਜੇ ਹੀ ਮੁਕੰਮਲ ਨਹੀਂ ਖੁੱਲਿਆ ਸੀ ਬਰਦਾਸ਼ਤ ਨਹੀਂ ਕਰ ਸਕਦੇ ਇਹ ਤੁਸੀਂ ਛਾਂ ਲੱਭਦੇ ਪਏ ਹੁੰਦੇ ਹੋ ਇਹ ਇਤਨੇ ਇੰਤਜ਼ਾਮਾਤ ਤੁਹਾਡੀ ਗਰਮੀ ਵਾਸਤੇ ਕੀਤੇ ਗਏ ਮਗਰ ਆ ਹੁਣ ਕਰਬਲਾ ਭੇਰਾਵਾਂ ਅਤੇ ਪੁੱਤਰਾਂ ਦੀਆਂ ਲਾਸ਼ਾਂ ਛਾ ਚਾਹ ਕੇ ਥੱਕਿਆ ਹੁਸੈਨ ਸੂਰਜ ਦੀ ਗਰਮੀ ਵਧਣੀ ਸ਼ੁਰੂ ਹੋਈ ਕਰਬਲਾ ਦੀ ਰੇਤ ਅੱਗ ਪਈ ਬਣਦੀ ਸੂਰਜ ਦੀ ਗਰਮੀ ਹੋਰ ਵਧੀ ਮਛਲੀਆਂ ਦਰਿਆ ਤੜਪਣਾ ਸ਼ੁਰੂ ਕੀਤਾ ਇਹ ਬਜ਼ੁਰਗਾਂ ਦੇ ਹਿੱਸੇ ਦਾ ਇੱਕ ਬੰਦ ਯਾਦ ਆਏ ਸੂਰਜ ਦੀ ਗਰਮੀ ਹੋਰ ਵਧੀ ਹੈ ਜ਼ੁਲਜਨਾ ਆਪਣੀ ਜ਼ੁਬਾਨ ਨੇ ਛੱਕਲ ਮਾਰ ਕੇ ਆਦਾ ਮੌਲਾ ਡਾਢੀ ਗਰਮੀ ਹੈ ਇਮਾਮਾ ਦਿਨ ਜ਼ੁਲਜਨਾ ਟਿੱਬੇ ਕਰਬਲਾ ਛੋੜ ਆਦਾ ਮੌਲਾ ਕਿਉਂ ਛੋੜਾ ਸੈਯਦਾ ਦਾ ਇਮਤਿਹਾਨ ਤੇਰਾ ਨਹੀਂ ਇਮਤਿਹਾਨ ਮੇਰਾ ਜ਼ੁਲਜਨਾ ਟੁਰਿਆ ਚਾਰ ਜਾਂ ਪੰਜ ਕਦਮ ਟੁਰਿਆ ਪਿੱਛੇ ਆਇਆ ਸੈਯਦਾ ਦੇ ਜ਼ੁਲਜਨਾ ਕਿਆ ਬਣੇ ਆਦਾ ਮੌਲਾ ਮੈਂ ਖੇਮੇ ਵਾਲੇ ਪਾਸੇ ਗਿਆ ਤੇਰੀ ਭੈਣ ਸਰ ਤੇ ਕੁਰਾਨ ਰੱਖ ਕੇ ਬਾਹਰ ਆ ਗਈ ਮੌਲਾ ਮੈਂ ਮਾਫ਼ੀ ਮੰਗਦਾ ਬੰਦ ਸੁਣਿਆ ਬਈ ਮੈਂ ਮਾਫ਼ੀ ਮੰਗਦਾ ਸੈਯਦਾ ਦਾ ਨਹੀਂ ਮੈਂ ਤੇਰੀ ਗਲਤੀ ਨਾਲ ਨਹੀਂ ਲੱਥਾ ਮੈਂ ਅਕਬਰ ਦੀ ਮੌਤ ਖਾ ਗਈ ਲਓ ਜੀ ਇੱਥੇ ਬਜ਼ੁਰਗ ਪੜਦੇ ਆਏ ਸੂਰਜ ਦੀ ਗਰਮੀ ਵੱਧਦੀ ਆਈ ਹੈ ਸੂਰਜ ਸਵਾ ਨੇਜ਼ੇ 'ਤੇ ਆਇਆ ਸ਼ਬੀਰ ਆਸਤੀਨ ਦੇ ਬਟਨ ਖੋਲ੍ਹੇ ਇਮਾਮ ਹੁਸੈਨ ਸੂਰਜ ਦੀ ਅੱਖ 'ਚ ਅੱਖ ਪਾਈਏ ਸੈਯਦਾ ਦਾ ਤੂੰ ਬੇਸ਼ੱਕ ਲਹਿਆ ਉਹ ਕੌਣ ਮੇਰੇ ਹਾਜ਼ਰ ਸ਼ਬੀਰ ਦਾ ਦਮ ਹੈ ਉਹ ਤੇਰੀ 70 ਆਖੇ ਭਾਵੇਂ ਲੱਖ ਹੋਵੇ ਅਕਬਰ ਦੇ ਸੇਕ ਤਾਂ ਕਰੀਏ ਵੈਣ ਜਿਹੜੇ ਬਜ਼ੁਰਗੋ ਸੈਯਦਾ ਦਾ ਅਕਬਰ ਜਿਹਾ ਪੁੱਤਰ ਮਰਾਈ ਬੈਠਾ ਉਹ ਮੇਰੇ ਦਿਲ ਵਿੱਚ ਹੋਰ ਵਰ
ਵਿੱਚੋਂ ਮੈਨੂੰ ਖਾ ਗਿਆ ਭੈ। ਇੱਕ ਵਾਰੀ ਹਲਕੇ ਦਮਾਤਮੀ ਹੱਥ ਚਾਵੇ, ਮਿੰਨਤ ਪਿਆ ਕਰਦਾ ਸ਼ਰਮ ਨਾ ਕਰੀ ਮਾਤਮੀ ਹੱਥ ਛਵਿਆ ਏ, ਹੋਰ ਕੋਈ ਸਾਰੀ ਅਸੀਲੇ ਦਾ ਮਾਤਮ ਕਰੇ ਨਾ ਕਰੇ, ਜਿਹੜੇ ਹੱਥ ਬੁਲੰਦ ਹੋਏ ਕਰਿਆ ਏ, ਉਹ ਵੈਣੇ ਜਿਸ ਤੇ ਮੁਰਸ਼ਦਾਦੀ ਦਾ ਤਰਸ ਏ, ਉਹ ਵੈਣੇ ਜਿਹੜਾ ਕਰਬਲਾ ਮੈਂ ਉੱਥੇ ਕੀਤਾ ਜਿੱਥੇ ਸ਼ਬੀਰ ਦਾ ਪੁੱਤਰ ਭਜਦੇ ਘੋੜੇ ਤੂੰ ਜੜਿਆ, ਸੁਲਝਣਾ ਪਾਸਾ ਲਾਇਆ ਆਦੇ ਮੌਲਾ ਮੇਰੀ ਜ਼ੀਨ ਤੇ ਚਾੜਾ, ਸੈਯਦਾ ਦੇ ਦੀਨ ਦਾ ਕਿਉਂ ਆਦੇ ਆਦੇ ਮੌਲਾ, ਯਾ ਮਦੀਨੇ ਲੈ ਨਜਫ ਲੈ ਵੈਨਾ, ਸੈਯਦਾ ਦੇ ਜ਼ੁਲਜਨਾ ਨਾ ਮਦੀਨੇ ਵੈਨਾ ਨਾ ਨਜਫ ਵੈਨਾ, ਵੈਂਦਾ ਕਿਨੇ ਸ਼ਬੀਰਾ ਦੇ ਗਿਣ ਵਾਂਝ ਅਕਬਰ ਦੀ ਆਇਓ ਲਾਸ਼ ਉਤੇ ਹੋ ਜੈਂਦੀ ਉਹ ਹੁਣ ਮਾਸਲਾ ਕਰਨਾ, ਇਤਨੀ ਤਾਂ ਹੈ ਕਰ, ਇਤਨੀ ਤਾਂ ਹੈ ਕਰ, ਨਾਲ ਗਵਾਹ ਬਣ ਜਾਵੇ ਅਕਬਰ ਆਇਓ ਲਾਸ਼ ਉਤੇ ਜੈਂਦੀ ਉਹ ਹੁਣ ਮਾਸਲਾ, ਯਾ ਹੁਸੈਨ ਸੈਯਦਾ ਦੇ ਜਿਹਨੂੰ ਸਾਲ 18 ਬੁਰਕਿਆਂ ਵਿੱਚੋਂ ਉਹ ਮੇਰੀ ਭੈਣ ਪਲੇ। ਸ਼ਾਇਦ ਮੈਂ ਮਿੰਬਰ ਛੋੜ ਦੇਵਾਂ ਮਗਰ 18 ਜੇਠ ਦੀ ਨਿਸਬਤ ਦਾ ਮੁਹਰਮ ਨਾਲ ਇੱਕ ਬੰਦ ਮੈਂ ਪੜ੍ਹਦਾ ਸ਼ਬੀਰ ਦੇ ਕਤਲ ਦਾ, ਮੈਂ ਫਿਰ ਮਿੰਨਤ ਪਿਆ ਕਰਦਾ ਅਜ਼ਾਦਾਰ ਹਾਏ ਜ਼ਰੂਰ ਕਰਿਆ ਏ, ਕਈ ਕਾਤਲ ਆਏ ਮਗਰ ਵਾਪਸ ਹਟ ਗਏ। ਜਦੋਂ ਸ਼ਬੀਰ ਨੂੰ ਦੀ ਮਿਲਣ ਆਈ ਏ ਸਿਮਰ ਤੇ ਅੱਲਾ ਦੀ ਲਾਨਤ ਹੋਵੇ, 2019 'ਚ ਜਦੋਂ ਮੈਂ ਕਰਬਲਾ ਇਸ ਪੀਰ ਜ਼ੁਰੀਅਤ ਸ਼ਾਹ ਨਾਲ ਇਹ ਬੰਦ ਮੈਂ ਸਖੀ ਹੁਸੈਨ ਦੀ ਜ਼ਰੀ ਤੇ ਪੜ੍ਹਿਆ, ਸ਼ਿਮਰ ਹੁਸੈਨ ਦੇ ਕਰੀਬ ਆਇਆ, ਹੁਸੈਨ ਧੀ ਨੂੰ ਕਿਉਂ ਸਦਿਆਈ, ਸੈਯਦਾ ਦਾ ਜ਼ਾਲਿਮਾ ਇਹੋ ਜਿਹਾ ਮੌਕਿਆਂ ਤੇ ਧੀਆਂ ਬੁਲਾਈਆਂ ਨਹੀਂ ਵੇਰੀਆਂ ਧੀਆਂ ਪਿਆ, ਇਹ ਆਦੇ ਧੀ ਨੂੰ ਤੂੰ ਟੁਰਨਾ ਜਾਂ ਮੈਂ ਟੋਰਾ, ਇਮਾਮ ਹੱਕੜ ਲਿੱਤੀ ਅੰਮਾ ਫਿਜ਼ਾ ਜਲਦੀ ਆ ਸਕੀਲਾਂ ਨੂੰ ਲੈ ਆਏ, ਅਜ਼ਾਦਾਰੋਂ ਬਜ਼ੁਰਗਾਂ ਦੇ ਆਏ ਫਿਜ਼ਾ ਸਕੀਲਾਂ ਨੂੰ ਚਾ ਕੇ ਟੁਰੀਏ, ਫਿਜ਼ਾ ਦਮੂ ਖੈਮੇ ਵਾਲੇ ਪਾਸੇ ਸਕੀਲਾਂ ਦਮੂ ਪਿਊ ਵਾਲੇ ਪਾਸੇ, ਚੰਦ ਕਦਮਾਂ ਤੇ ਗਈਏ ਇਮਾਮ ਸਰ ਸੈਂਟਰ 'ਚ ਰੱਖਿਆ ਹੈ, ਸ਼ਿਮਰ ਕਮੀ ਨੇ ਹੁਸੈਨ ਦੀਆਂ ਜ਼ੁਲਫਾਂ 'ਚ ਹੱਥ ਪਾਇਆ ਹੈ, ਪਹਿਲਾਂ ਤਾਂ ਨਾ ਮਾਰ ਕੇ ਆਦੇ ਕਿੱਥੇ ਅੱਬਾਸ, ਬਜ਼ੁਰਗਾਂ ਦੇ ਆਏ ਜੱਡਾ ਸ਼ਿਮਰ ਨੇ ਆਖਿਆ ਓ ਸਾਡ ਗਾਜ਼ੀ ਨੂੰ ਆਏ ਸੱਜਣ ਹੁਸੈਨ ਨੂੰ ਯਾਰ, ਓ ਥੱਲੇ ਖੰਜਰ ਦੇ ਕਰਵਟ ਸ਼ਾਹ ਬਦਲੀ ਓ ਕੀਤਾ ਮੂੰਹ ਪਾਸੇ ਦਰੀਆ ਮਾਤਮੀ ਨਾਲ ਮੇਰੀ ਗੱਲ ਏ, ਸੱਤ ਫਿਰਾ ਕੁੱਠੇ ਪਾਇਆ ਏ ਗਾਜ਼ੀ ਦੀ ਲਾਸ਼ ਤੋਂ ਵੇਖ ਕੇ ਸੈਯਦਾ ਦੇ ਮੇਰੇ ਵਾਲ ਛੁੜਾ ਮੇਰੇ ਵਾਲ ਛੁੜਾ।